ਸਤਿ ਸ਼੍ਰੀ ਅਕਾਲ। ਚੈਨਲ ਪੰਜਾਬੀ ਦੇ ਕੈਨੇਡਾ ਨਿਊਜ਼ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਕਰਦੇ ਹਾਂ ਸ਼ੁਰੂਆਤ। ਸਰੀ ਪੁਲਿਸ ਤਬਦੀਲੀ ਇੱਕ ਵਾਰ ਫਿਰ ਤੋਂ ਬਣੀ ਮੁੱਦਾ। ਸਰੀ ਪੁਲਿਸ ਚੀਫ ਦੇ ਵੱਲੋਂ ਲਿਖਿਆ ਗਿਆ ਓਪਨ ਲੈਟਰ, ਮੰਗਿਆ ਮਸਲੇ ਦਾ ਹੱਲ। ਓਨਟਾਰੀਓ ਦੇ ਵਿੱਚ ਸਕਿਲਡ ਲੇਬਰ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਵਜਦ ਹੈ ਫੋਰਡ ਸਰਕਾਰ। ਪ੍ਰੀਮੀਅਰ ਫੋਰਡ ਨੇ ਕੀਤਾ ਦਾਅਵਾ। ਵਿਰੋਧੀ ਧਿਰ ਦੇ ਲੀਡਰ ਪੀਅਰ ਪੋਲੀਅਬ ਦੇ ਵੱਲੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਕੀਤੀ ਗਈ ਘੇਰਾਬੰਦੀ। ਕਿਹਾ ਟਰੂਡੋ ਦੀ ਸੱਤਾ ਦੇ ਵਿੱਚ ਦੇਸ਼ ਨਿਘਾਰ ਵੱਲ ਗਿਆ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਸਰੀ ਵਿੱਚ ਟਰਾਂਸਲਿੰਕ ਐਕਸਪੋ ਲਾਈਨ ਦੀ ਵਰਤੋਂ ਕਰਨ ਵਾਲਿਆਂ ਨੂੰ 20 ਮਿੰਟ ਜ਼ਿਆਦਾ ਸਮਾਂ ਲੈ ਕੇ ਚੱਲਣਾ ਪਏਗਾ ਕਿਉਂਕਿ ਗਰਮੀ 'ਚ ਸਕਾਈ ਟ੍ਰੇਨ ਐਕਸਪੋ ਲਾਈਨ ਦੀ ਮੇਨਟੇਨੈਂਸ ਦਾ ਕੰਮ ਚੱਲੇਗਾ। ਟਰਾਂਸਲਿੰਕ ਅਨੁਸਾਰ 2 ਟਰੈਕ ਸਵਿੱਚਾਂ ਨੂੰ ਪਹਿਲੀ ਵਾਰ ਬਦਲਿਆ ਜਾ ਰਿਹਾ, ਜਿਸ ਨੂੰ ਕਿ ਲਗਭਗ 3 ਦਹਾਕੇ ਪਹਿਲਾਂ ਸਥਾਪਿਤ ਕੀਤਾ ਗਿਆ ਸੀ, ਜਿਸ ਦਾ ਕੰਮ ਮੁਕੰਮਲ ਹੋਣ ਨੂੰ 6 ਹਫ਼ਤਿਆਂ ਦਾ ਸਮਾਂ ਲੱਗੇਗਾ। 3 ਜੂਨ ਤੋਂ 18 ਜੁਲਾਈ ਤੱਕ ਸਕਾਟ ਰੋਡ ਅਤੇ ਕਿੰਗ ਜਾਰਜ ਸਟੇਸ਼ਨਾਂ ਦਰਮਿਆਨ ਟ੍ਰੇਨ ਸੇਵਾ ਘਟਾ ਦਿੱਤੀ ਜਾਏਗੀ ਕਿਉਂਕਿ ਟ੍ਰੇਨਸ ਵੱਲੋਂ ਸਿਰਫ ਇੱਕ ਟਰੈਕ ਦੀ ਵਰਤੋਂ ਕੀਤੀ ਜਾਣੀ ਹੈ। ਅਧਿਕਾਰੀਆਂ ਅਨੁਸਾਰ ਸਾਰੀਆਂ ਟ੍ਰੇਨਸ ਕਿੰਗ ਜਾਰਜ ਤੱਕ ਨਹੀਂ ਜਾਣਗੀਆਂ, ਜਿਸ ਕਾਰਨ ਸੇਵਾਵਾਂ ਦਾ ਪ੍ਰਭਾਵਿਤ ਹੋਣਾ ਸੁਭਾਵਿਕ ਹੈ। ਕੁਝ ਟ੍ਰੇਨਸ ਸਕਾਟ ਰੋਡ ਤੱਕ ਆਉਣਗੀਆਂ ਅਤੇ ਕੁਝ ਗੇਟਵੇ ਸਟੇਸ਼ਨ ਤੱਕ ਹੀ ਪੁੱਜਣਗੀਆਂ, ਪਰ ਬਹੁਤ ਘੱਟ ਗੱਡੀਆਂ ਕਿੰਗ ਜਾਰਜ ਸਟੇਸ਼ਨ ਤੱਕ ਆਉਣਗੀਆਂ। ਇਸ ਕਰਕੇ ਟਰਾਂਸਲਿੰਕ ਦੇ ਵੱਲੋਂ ਤਮਾਮ ਯਾਤਰੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਹਨਾਂ ਪ੍ਰਭਾਵਿਤ ਦਿਨਾਂ ਦੇ ਵਿੱਚ 20 ਤੋਂ 25 ਮਿੰਟ ਦਾ ਸਮਾਂ ਘਰ ਤੋਂ ਐਕਸਟਰਾ ਲੈ ਕੇ ਚੱਲਿਆ ਜਾਵੇ ਤਾਂ ਜੋ ਕਿਸੇ ਦਾ ਕੰਮਕਾਜ ਇਸ ਮੇਨਟੇਨੈਂਸ ਕਰਕੇ ਪ੍ਰਭਾਵਿਤ ਨਾ ਹੋਵੇ। ਸਰੀ ਦੇ ਵਿੱਚ ਪੁਲਿਸ ਤਬਦੀਲੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ। ਇਸ ਸੰਬੰਧੀ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਭੇਜੀ ਗਈ ਰਿਪੋਰਟ ਨੂੰ 1 ਮਹੀਨੇ ਦਾ ਸਮਾਂ ਹੋ ਚੁੱਕਿਆ ਹੈ, ਪਰ ਹਾਲੇ ਤੱਕ ਵੀ ਸਿਟੀ ਆਫ ਸਰੀ ਵੱਲੋਂ ਇਸ ਬਾਰੇ ਕੋਈ ਫੈਸਲਾ ਨਹੀਂ ਲਿਆ ਗਿਆ ਅਤੇ ਮੁਕੰਮਲ ਰਿਪੋਰਟ ਪ੍ਰਾਪਤ ਕਰਨ ਲਈ ਸੀਕ੍ਰੇਸੀ ਸੰਬੰਧੀ ਸਮਝੌਤਾ ਅੱਗੇ ਨਹੀਂ ਵਧ ਰਿਹਾ। ਸਰੀ ਦੀ ਮੇਅਰ ਬ੍ਰਿੰਡਾ ਲੌਕ ਵੱਲੋਂ ਸਪਸ਼ਟ ਰੂਪ ਦੇ ਵਿੱਚ ਆਖਿਆ ਗਿਆ ਸੀ ਕਿ ਸਿਟੀ ਅਫੀਸ਼ੀਅਲਸ ਰਿਪੋਰਟ ਦੀ ਘੋਖ ਕਰ ਰਹੇ ਨੇ, ਜਿਸ ਕਰਕੇ ਇਹਦੇ ਵਿੱਚ ਹਲੇ ਹੋਰ ਸਮਾਂ ਲੱਗ ਸਕਦਾ ਹੈ। ਦੂਜੇ ਪਾਸੇ ਉਹਨਾਂ ਨੇ ਆਖਿਆ ਸੀ ਕਿ ਉਹ ਪ੍ਰੀਮੀਅਰ ਡੇਵਿਡ ਈਬੀ ਦੇ ਨਾਲ ਵੀ ਇਸ ਰਿਪੋਰਟ ਦੀ ਘੋਖ ਤੋਂ ਬਾਅਦ ਜਲਦੀ ਸਰੀ ਪੁਲਿਸ ਦੇ ਮਸਲੇ ਤੇ ਗੱਲਬਾਤ ਕਰਨਗੇ। ਇਸੇ ਦੌਰਾਨ ਹੀ ਸਰੀ ਪੁਲਿਸ ਸਰਵਿਸ ਦੇ ਮੁਖੀ ਵੱਲੋਂ ਇੱਕ ਖੁੱਲੀ ਚਿੱਠੀ ਲਿਖੀ ਗਈ ਹੈ, ਜਿਸ ਵਿੱਚ ਉਹਨਾਂ ਇਸ ਦਾ ਹੱਲ ਮੰਗਿਆ ਹੈ। ਜਿਨ੍ਹਾਂ ਕਿਹਾ ਕਿ ਇਹ ਲੋਕਾਂ ਦੀ ਪਬਲਿਕ ਸੇਫਟੀ ਦੇ ਨਾਲ ਜੁੜਿਆ ਹੋਇਆ ਮਸਲਾ ਹੈਗਾ। ਉਹ ਇਸ ਗੱਲ ਨੂੰ ਜਨਤਕ ਪਹਿਲਾਂ ਨਹੀਂ ਕਰਨਾ ਚਾਹੁੰਦੇ ਸਨ, ਪਰ ਹੁਣ ਪ੍ਰੋਵਿੰਸ਼ੀਅਲ ਸਰਕਾਰ ਦੀਆਂ ਰეკਮੈਂਡੇਸ਼ਨਸ ਤੋਂ ਬਾਅਦ ਵੀ ਸਰੀ ਪੁਲਿਸ ਤਬਦੀਲੀ ਸੰਬੰਧੀ ਕੋਈ ਪੱਕਾ ਫੈਸਲਾ ਸਾਹਮਣੇ ਨਹੀਂ ਆ ਰਿਹਾ। ਜਿਨ੍ਹਾਂ ਆਖਿਆ ਕਿ ਫਿਲਹਾਲ ਸਰੀ ਪੁਲਿਸ ਕੋਲ 400 ਆਫੀਸਰਸ ਨੇ ਅਤੇ ਸ਼ਹਿਰ ਦੀ ਸੇਫਟੀ ਲਈ ਆਫੀਸਰਸ ਦੀ ਗਿਣਤੀ ਨੂੰ ਪੂਰੀ ਕਰਨ ਦੇ ਸਮਰੱਥ ਪੁਲਿਸ ਫੋਰਸ ਹੈ। ਦੂਜੇ ਪਾਸੇ ਕਾਬਲੇ ਗੌਰ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਬੇਸ਼ੱਕ ਰეკਮੈਂਡੇਸ਼ਨਸ ਭੇਜੀਆਂ ਗਈਆਂ ਨੇ, ਪਰ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ RCMP ਦੇ ਨਾਲ ਜਾਣ ਦੀ ਗੱਲਬਾਤ ਆਖੀ ਜਾ ਰਹੀ ਹੈ, ਪਰ ਲੋਕ ਇਸ ਮਸਲੇ ਦਾ ਹੱਲ ਚਾਹੁੰਦੇ ਨੇ। ਓਨਟਾਰੀਓ ਦੇ ਲੇਬਰ ਮਿਨਿਸਟਰ ਮੌਂਟੀ ਮੈਕਨੌਟਨ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਓਨਟਾਰੀਓ ਸਰਕਾਰ ਸਕਿਲਡ ਲੇਬਰ ਨੂੰ ਪ੍ਰੋਵਿੰਸ ਵਿੱਚ ਸੱਦਣ ਲਈ ਅਤੇ ਉਹਨਾਂ ਨੂੰ ਦਰਪੇਸ਼ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਤਾਂ ਜੋ ਸੂਬੇ ਵਿੱਚ ਇੰਡਸਟਰੀ ਨੂੰ ਸਕਿਲਡ ਵਰਕਰਾਂ ਦੀ ਕਮੀ ਦੇ ਨਾਲ ਨਾ ਜੂਝਣਾ ਪਵੇ। ਜਿਨ੍ਹਾਂ ਸਾਫ਼ ਕੀਤਾ ਹੈ ਕਿ ਰਿਕਾਰਡ ਤੋੜ ਇਨਵੈਸਟਮੈਂਟ ਪਿਛਲੇ ਹਫ਼ਤੇ ਕੀਤੀ ਗਈ ਹੈ ਅਤੇ ਇਨਵੀਟੇਸ਼ਨ ਵੀ ਵੱਡੀ ਗਿਣਤੀ ਦੇ ਵਿੱਚ ਭੇਜੇ ਗਏ ਨੇ ਅਤੇ ਚੰਗੀ ਤਨਖਾਹ ਵੀ ਇਸ ਪ੍ਰੋਗਰਾਮ ਨੂੰ ਅੱਗੇ ਵਧਾਉਣ ਦੇ ਵਿੱਚ ਮਦਦ ਕਰ ਰਹੀ ਹੈ। This move was the very first of its kind anywhere in Canada. It's common sense and, more importantly, long overdue. Because if you have the skills we need and are willing to work, my message is simple. Ontario wants you and will give you a fair shot at a better life. That is why just this week, my ministry has invited 1,700 internationally trained immigrants to apply for our Ontario Immigrant Nominee Program through our skilled trades stream. Today, I'm proud to announce Professional Engineers Ontario is the first association in Ontario to remove the Canadian work experience requirement from their application criteria following our legislation. This move is a game changer that will help thousands of qualified immigrant engineers pursue their dreams over the coming years, all while maintaining Ontario's world-class licensing and exam requirements. These are well-paying jobs which pay on average more than $100,000 per year and which we are short 7,000 positions in Ontario.
Immigrants are crucial to our culture and our economy. They build businesses our families rely on and help address the historic labour shortage we face. But it's an all too common experience when newcomers arrive that discriminatory barriers keep them from practicing their chosen skill or profession and living the life they dreamed of. I want to personally congratulate the engineers for taking this important first step. In the coming months, my office will continue working with associations who want to proactively remove their restrictions before we void them at the end of 2023. Whether you represent architects or land surveyors, my expectation is for every regulator to be proactive and not wait until December the 2nd. ਕਾਰਪੋਰੇਸ਼ਨ ਦੁਆਰਾ ਤਿਆਰ ਕੀਤੀ ਗਈ ਇੱਕ ਨਵੀਂ ਰਿਪੋਰਟ 'ਚ ਤੱਥ ਸਾਹਮਣੇ ਆਏ ਨੇ ਜਿਸ ਨੂੰ ਕਿ ਮੰਗਲਵਾਰ ਨੂੰ ਜਾਰੀ ਕੀਤਾ ਗਿਆ। ਇਸ ਰਿਪੋਰਟ ਵਿੱਚ CMHC ਦੇ ਡਿਪਟੀ ਚੀਫ ਅਰਥਸ਼ਾਸਤਰੀ ਐਲਡ ਲੌਰਵਰਸ ਨੇ ਕਿਹਾ ਹੈ ਕਿ ਕੈਨੇਡੀਅਨ ਪਰਿਵਾਰਾਂ ਨੇ ਜਿੰਨਾ ਕਰਜ਼ਾ ਚੁੱਕਿਆ ਹੋਇਆ ਉਸ ਨਾਲ ਕੈਨੇਡੀਅਨ ਅਰਥ ਵਿਵਸਥਾ ਲਈ ਸੰਕਟ ਪੈਦਾ ਹੋ ਸਕਦਾ ਹੈ। ਉਹਨਾਂ ਕਿਹਾ ਕਿ ਕੈਨੇਡੀਅਨ ਪਰਿਵਾਰਾਂ ਦੀ ਦੇਣਦਾਰੀ ਦਾ ਪੱਧਰ G7 ਦੇਸ਼ਾਂ 'ਚ ਸਭ ਤੋਂ ਵੱਧ ਹੈ ਜਿਸ ਨਾਲ ਆਰਥਿਕਤਾ ਨੂੰ ਕਿਸੇ ਵੀ ਆਲਮੀ ਆਰਥਿਕ ਸੰਕਟ ਦੀ ਲਪੇਟ ਵਿੱਚ ਆਉਣ ਦਾ ਜ਼ੋਖਮ ਵੱਧ ਜਾਂਦਾ ਹੈ। ਐਲਡ ਨੇ ਕਿਹਾ ਕਿ ਜਦੋਂ ਬਹੁਤ ਸਾਰੇ ਪਰਿਵਾਰ ਬੇਹੱਦ ਕਰਜ਼ਈ ਹੋਣ ਤਾਂ ਸਥਿਤੀ ਤੇਜ਼ੀ ਨਾਲ ਨਿਗਰ ਸਕਦੀ ਹੈ ਜਿਸ ਤਰ੍ਹਾਂ 2007-8 ਦੇ ਦੌਰਾਨ ਅਮਰੀਕਾ ਵਿੱਚ ਹੋਇਆ ਸੀ। ਘਰੇਲੂ ਕਰਜ਼ ਅਤੇ ਕੈਨੇਡਾ ਦੀ GDP ਦਾ ਅਨੁਮਾਤ ਇਸ ਸਮੇਂ 107% ਹੈ। ਐਲਡ ਦੇ ਮੁਤਾਬਕ ਕਰਜ਼ੇ ਦੇ ਅਨੁਪਾਤ ਵਿੱਚ ਤੇਜ਼ੀ ਨਾਲ ਵਾਧਾ ਪਿਛਲੇ ਕੁਝ ਸਾਲਾਂ ਦੌਰਾਨ ਹੋਇਆ। ਸਾਲ 2008 ਤੱਕ ਕੈਨੇਡਾ ਵਿੱਚ ਘਰੇਲੂ ਕਰਜ਼ਾ GDP ਦਾ 80% ਸੀ ਜੋ ਕਿ 2010 ਦੇ ਵਿੱਚ 95% ਤੱਕ ਪਹੁੰਚ ਗਿਆ ਅਤੇ ਮਹਾਮਾਰੀ ਦੌਰਾਨ 100% ਨੂੰ ਪਾਰ ਕਰ ਗਿਆ। ਇਸ ਦੇ ਉਲਟ 2008 ਦੇ ਵਿੱਚ ਅਮਰੀਕਾ 'ਚ ਹਾਊਸਹੋਲਡ ਕਰਜ਼ਾ GDP ਦਾ 100% ਸੀ ਪਰ 2021 'ਚ ਘਟ ਕੇ 75% ਤੇ ਆ ਗਿਆ। ਉਹਨਾਂ ਕਿਹਾ ਕਿ UK ਅਤੇ ਜਰਮਨੀ ਵਿੱਚ ਵੀ ਇਹ ਅਨੁਪਾਤ ਘਟਿਆ ਹੈ। ਐਲਡ ਅਨੁਸਾਰ ਕੈਨੇਡੀਅਨਸ ਦੁਆਰਾ ਆਪਣੇ ਕਰਜ਼ ਨੂੰ ਉਦੋਂ ਤੱਕ ਵਧਾਉਂਦੇ ਰਹਿਣਾ ਸੰਭਵ ਹੈ ਜਦੋਂ ਤੱਕ ਹਾਊਸਿੰਗ ਸੰਕਟ ਦੇ ਵਿੱਚ ਕਿਫਾਇਤੀਪਣਾ ਜਾਂ ਹਾਊਸਾਂ ਦੇ ਰੇਟ ਨਹੀਂ ਘਟ ਜਾਂਦੇ। ਗੌਰਤਲਬ ਹੈ ਕਿ ਪਿਛਲੇ ਹਫ਼ਤੇ ਬੈਂਕ ਆਫ ਕੈਨੇਡਾ ਨੇ ਵੀ ਅਗਾਹ ਕੀਤਾ ਸੀ ਕਿ ਮਾਰਗੇਜ ਲਾਗਤ ਵਿੱਚ ਆਉਂਦੀ ਤੇਜ਼ੀ ਆਉਣ ਵਾਲੇ ਸਾਲਾਂ 'ਚ ਆਰਥਿਕਤਾ ਦੇ ਲਈ ਇੱਕ ਵੱਡਾ ਖਤਰਾ ਬਣ ਸਕਦੀ ਹੈ। ਕੇਂਦਰੀ ਬੈਂਕ ਨੇ ਹਾਲ ਹੀ ਦੇ ਮਹੀਨਿਆਂ ਵਿੱਚ ਮਹਿੰਗਾਈ ਉੱਤੇ ਕਾਬੂ ਪਾਉਣ ਦੇ ਉਦੇਸ਼ ਨਾਲ ਵਿਆਜ ਦਰਾਂ 'ਚ ਵਾਧਾ ਕੀਤਾ ਸੀ। CMHC ਦਾ ਕਹਿਣਾ ਹੈ ਕਿ ਜਦੋਂ ਤੱਕ ਆਮਦਨੀ ਪੱਧਰ ਦਰੁਸਤ ਰਹਿੰਦਾ ਹੈ ਉਸ ਸਮੇਂ ਤੱਕ ਲੋਕ ਆਪਣੇ ਕਰਜ਼ੇ ਦੇ ਬੋਝ ਦਾ ਪ੍ਰਬੰਧ ਕਰਦੇ ਰਹਿ ਸਕਦੇ ਨੇ ਪਰ ਜੇਕਰ ਅਚਾਨਕ ਆਮਦਨ ਪ੍ਰਭਾਵਿਤ ਹੁੰਦੀ ਹੈ ਤੇ ਪੂਰੀ ਆਰਥਿਕਤਾ ਦੇ ਲਈ ਇੱਕ ਸਮੱਸਿਆ ਬਣ ਸਕਦਾ ਹੈ। ਕੈਨੇਡੀਅਨ ਲੋਕਾਂ ਦੇ ਸਿਰ ਇਸ ਸਮੇਂ ਹੋਰ ਕਿਸੇ ਵੀ ਦੇਸ਼ ਦੇ ਮੁਕਾਬਲੇ ਜ਼ਿਆਦਾ ਕਰਜ਼ਾ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਪ੍ਰੋਵਿੰਸ ਦੀ ਆਰਥਿਕਤਾ ਮਜ਼ਬੂਤ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਆਖਿਆ ਕਿ ਸੱਤਾ ਸੰਭਾਲਣ ਤੋਂ ਬਾਅਦ 6,70,000 ਨੌਕਰੀਆਂ ਉਹਨਾਂ ਨੇ ਪੈਦਾ ਕੀਤੀਆਂ ਨੇ ਤੇ ਫਿਲਹਾਲ 3,80,000 ਸਕਿਲਡ ਨੌਕਰੀਆਂ ਖਾਲੀ ਪਈਆਂ ਨੇ। ਪ੍ਰੀਮੀਅਰ ਫੋਰਡ ਮੁਤਾਬਕ ਸਕਿਲਡ ਜੌਬਸ ਨੂੰ ਭਰਨ ਦੇ ਲਈ ਸਕਿਲਡ ਟ੍ਰੇਨਿੰਗ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜਿਸ ਉੱਪਰ ਸਰਕਾਰ $1.5 ਬਿਲੀਅਨ ਖਰਚ ਰਹੀ ਹੈ ਤਾਂ ਜੋ ਇੰਡਸਟਰੀ ਨੂੰ ਲੇਬਰ ਦੀ ਕਮੀ ਦੇ ਨਾਲ ਨਾ ਜੂਝਣਾ ਪਵੇ। When we took office back in 2018 and the previous government, the Liberals chased 300,000 jobs out of the province, including a massive amount of auto companies and auto part manufacturers. Move forward today because of the great quality of people here and the collaboration between the municipalities and the provincial and federal government. There's 670,000 more people. That's 670,000 more people are working today that are bringing home a paycheck, that are able to buy a home, pay a mortgage, put food on their table, and do stuff they might otherwise not be able to do. Then you just go back to 2018, there's a big difference. That is amazing, and I want to thank everyone that contributed to that. But there's still about 380,000 jobs unfilled every day. When was the last time you could remember in Ontario we were short 380,000 people to fill the job gap right now? Because by 2026, 1 in 5 job openings in Ontario will be in skilled trades. These are rewarding, good-paying jobs. These are manufacturing jobs in plants like this one. These are the jobs to build the highways, transit, schools, hospitals, and new homes our growing province needs.
These are the jobs that will build Ontario. That's why our government is investing over $1.5 billion, with a B, billion dollars in our skilled trade strategy, working hand in hand with labor unions, industry associations, and our schools, colleges, and universities to train the skilled workforce our economy needs. Whether it's upskilling workers, training new ones, or breaking down barriers to get more skilled immigrants into the province, we're leaving no stone unturned. It's all hands on deck. And so today, as part of our Skills Development Fund, we're pleased to announce $4.7 million in new funding to train more people for good-paying jobs in the auto sector. ਅਲਬਰਟਾ ਦੇ ਵਿੱਚ ਇਲੈਕਸ਼ਨ ਦਾ ਸਮਾਂ ਹੈ ਤੇ 29 ਮਈ ਨੂੰ ਵਿਧਾਨ ਸਭਾ ਦੇ ਲਈ ਵੋਟਾਂ ਪੈਣਗੀਆਂ। ਮੁੱਖ ਮੁਕਾਬਲਾ ਯੂਨਾਈਟਿਡ ਕੰਜ਼ਰਵੇਟਿਵ ਅਤੇ ਅਲਬਰਟਾ NDP ਦੇ ਦਰਮਿਆਨ ਹੈ ਅਤੇ ਦੋਵੇਂ ਪਾਰਟੀਆਂ ਦੀਆਂ ਲੀਡਰ ਇੱਕ ਦੂਜੇ ਤੇ ਗੰਭੀਰ ਦੋਸ਼ ਲਗਾ ਰਹੀਆਂ ਨੇ। NDP ਦੀ ਲੀਡਰ ਰੇਚਲ ਨੋਟਲੀ ਨੇ ਦੋਸ਼ ਲਗਾਇਆ ਕਿ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ ਪਾਵਰ ਦੀ ਦੁਰਵਰਤੋਂ ਕੁਝ ਮਹੀਨਿਆਂ ਦੇ ਵਿੱਚ ਹੀ ਕੀਤੀ ਗਈ ਹੈ। ਜੇਕਰ ਉਹ ਅੱਗੇ ਸੱਤਾ ਦੇ ਵਿੱਚ ਆਉਂਦੇ ਨੇ ਤੇ 4 ਸਾਲ ਵੀ ਉਹਨਾਂ ਨੇ ਇਹੀ ਕੁਝ ਕਰਨਾ ਹੈ। ਜਿੰਨਾ ਬਿਹਤਰ ਸਰਕਾਰ ਤੇ ਬੈਸਟ ਹੈਲਥ ਕੇਅਰ ਲਈ NDP ਦਾ ਸਾਥ ਦੇਣ ਦੀ ਅਪੀਲ ਕੀਤੀ ਹੈ। Danielle Smith has actually given him a platform, and this is only the beginning. If Danielle Smith is elected Premier, this is what the next 4 years is going to look like. Enough is enough. It is exhausting. There is, however, one way to put a stop to all of this, and that is by electing a new Alberta NDP government on Monday. Let's get back to focusing on what should matter, like healthcare. Today, 190 emergency room physicians wrote a letter raising the alarm that emergency care here in Calgary is in crisis. The system, they say, is collapsing around these frontline physicians. They specifically point to decisions that were taken by this UCP government over the last 4 years as a critical part of the cause. And they contradict what we've heard from Danielle Smith, who claims she's fixed it all. Albertans, you deserve a government that will work tirelessly to deliver better health care for you and for your loved ones. And that will also focus on your priorities. Polls are open. Your vote matters. You can go and you can vote for a better future right now. Well, I would say that one of the most important things that we need to grow and diversify our economy and to create good jobs is stability and predictability. And Danielle Smith's leadership is the exact opposite of that. And don't rely on me to say that. Rely on her former finance minister, who's not actually running with her this time. He has said that her Sovereignty Act, as just one small example, amounts to something that is destabilizing to investor confidence and therefore economic growth. That was before we had a report of the Ethics Commissioner that said very clearly that Danielle Smith chose to break the law in service of promoting the interests of someone who was, among other things, inciting violence against police. ਕੈਨੇਡਾ ਦੇ ਵਿੱਚ 22 ਮਈ ਤੋਂ 28 ਮਈ ਦੌਰਾਨ ਸਿਟੀਜ਼ਨਸ਼ਿਪ ਵੀਕ ਮਨਾਇਆ ਜਾ ਰਿਹਾ। 2022 ਦੌਰਾਨ 3 ਲੱਖ ਤੋਂ ਵਧੇਰੇ ਵਿਅਕਤੀਆਂ ਨੇ ਕੈਨੇਡਾ ਦੀ ਨਾਗਰਿਕਤਾ ਹਾਸਲ ਕੀਤੀ ਹੈ। ਇਮੀਗ੍ਰੇਸ਼ਨ ਵਿਭਾਗ ਨੇ ਕਿਹਾ ਹੈ ਕਿ ਕੈਨੇਡਾ ਨੂੰ ਇਸ ਗੱਲ ਉੱਪਰ ਮਾਣ ਹੈ ਕਿ ਪਿਛਲੇ ਸਾਲ ਲਗਭਗ 3,64,000 ਐਪਲੀਕੈਂਟ ਨੇ ਨਾਗਰਿਕਤਾ ਹਾਸਲ ਕੀਤੀ ਹੈ। ਵਿਭਾਗ ਦਾ ਕਹਿਣਾ ਹੈ ਕਿ ਇਸ ਸਾਲ ਦੇ ਪਹਿਲੇ 3 ਮਹੀਨਿਆਂ 'ਚ ਹੀ 85,000 ਨਵੇਂ ਪ੍ਰਵਾਸੀ ਕੈਨੇਡਾ ਆਏ ਨੇ। ਕੈਨੇਡੀਅਨ ਇਮੀਗ੍ਰੇਸ਼ਨ ਮਿਨਿਸਟਰੀ ਦਾ ਕਹਿਣਾ ਹੈ ਕਿ ਐਪਲੀਕੈਂਟ ਨੂੰ ਆਪਣੀ ਅਰਜ਼ੀ ਬਾਰੇ ਅਪਡੇਟ ਮੁਹੱਈਆ ਕਰਵਾਉਣ ਲਈ ਵਿਭਾਗ ਵੱਲੋਂ ਲੋੜੀਂਦੇ ਕਦਮ ਚੁੱਕੇ ਗਏ ਨੇ। ਮਈ 2021 ਵਿੱਚ ਅਰਜ਼ੀ ਨੂੰ ਆਨਲਾਈਨ ਟਰੈਕ ਕਰਨ ਲਈ ਟਰੈਕਰ ਸ਼ੁਰੂ ਕੀਤਾ ਗਿਆ ਸੀ। ਇਮੀਗ੍ਰੇਸ਼ਨ ਡਿਪਾਰਟਮੈਂਟ ਮੁਤਾਬਕ ਆਨਲਾਈਨ ਟੈਸਟਿੰਗ ਪਲੇਟਫਾਰਮ ਲਾਂਚ ਕੀਤੇ ਜਾਣ ਤੋਂ ਬਾਅਦ 26 ਨਵੰਬਰ 2020 ਤੋਂ 31 ਮਾਰਚ 2023 ਤੱਕ ਲਗਭਗ 5,46,000 ਲੋਕਾਂ ਨੇ ਆਨਲਾਈਨ ਨਾਗਰਿਕਤਾ ਦੇ ਟੈਸਟ ਦਿੱਤੇ ਨੇ। ਅੰਕੜਿਆਂ ਮੁਤਾਬਕ ਅਪ੍ਰੈਲ 2022 ਤੋਂ ਮਾਰਚ 2023 ਦੇ ਦੌਰਾਨ ਲਗਭਗ 30,000 ਲੋਕਾਂ ਨੇ ਹਰ ਮਹੀਨੇ ਨਾਗਰਿਕਤਾ ਦੀ ਸਹੁੰ ਚੁੱਕੀ ਆ ਤੇ ਅੰਕੜੇ ਕੋਵਿਡ-19 ਮਹਾਮਾਰੀ ਦੇ ਪਹਿਲਾਂ ਦੇ ਸਮੇਂ ਤੋਂ ਵਧੇਰੇ ਨੇ। ਕੈਨੇਡੀਅਨ ਇਮੀਗ੍ਰੇਸ਼ਨ ਮਿਨਿਸਟਰ ਸ਼ੌਨ ਫਰੇਜ਼ਰ ਇਸ ਹਫ਼ਤੇ ਵੱਖ-ਵੱਖ ਪ੍ਰੋਵਿੰਸਸ ਦੇ ਵਿੱਚ ਹੋਣ ਵਾਲੇ ਸਿਟੀਜ਼ਨਸ਼ਿਪ ਸਮਾਗਮਾਂ 'ਚ ਹਿੱਸਾ ਲੈਣਗੇ। ਇਮੀਗ੍ਰੇਸ਼ਨ ਮਿਨਿਸਟਰ ਸ਼ੌਨ ਫਰੇਜ਼ਰ ਨੇ ਕਿਹਾ ਹੈ ਕਿ ਸਾਡੇ ਕੈਨੇਡੀਅਨ ਪਰਿਵਾਰ ਅਤੇ ਨਵੇਂ ਮੈਂਬਰਾਂ ਦਾ ਸਵਾਗਤ ਕਰਨ ਵਿੱਚ ਹਿੱਸਾ ਲੈਣਾ ਬਹੁਤ ਮਾਣ ਵਾਲੀ ਗੱਲ ਹੈ। ਮੈਂ ਕੈਨੇਡੀਅਨ ਹੋਣ ਲਈ ਸ਼ੁਕਰਗੁਜ਼ਾਰ ਹਾਂ।
ਸਾਲ 2016 ਤੋਂ 2021 ਦੇ ਦਰਮਿਆਨ 1.3 ਮਿਲੀਅਨ ਨਵੇਂ ਇਮੀਗ੍ਰੈਂਟਸ ਕੈਨੇਡਾ ਵਿੱਚ ਪੱਕੇ ਤੌਰ ਤੇ ਸੈਟਲ ਹੋਏ ਨੇ। ਫੈਡਰਲ ਸਰਕਾਰ ਵੱਲੋਂ ਹਰ ਸਾਲ ਕੈਨੇਡਾ ਆਉਣ ਵਾਲੇ ਇਮੀਗ੍ਰੈਂਟਸ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਕਰਨ ਦੀ ਯੋਜਨਾ ਲਿਖੀ ਹੈ। ਸਰਕਾਰ ਨੇ 2025 ਤੱਕ ਹਰ ਸਾਲ 5 ਲੱਖ ਇਮੀਗ੍ਰੈਂਟਸ ਨੂੰ ਕੈਨੇਡਾ ਸੱਦਣ ਦਾ ਟੀਚਾ ਮਿੱਥਿਆ ਹੈ। 2041 ਤੱਕ ਕੈਨੇਡਾ ਦੀ ਆਬਾਦੀ ਵਿੱਚੋਂ ਪ੍ਰਵਾਸੀਆਂ ਅਤੇ ਪਰਮਾਨੈਂਟ ਰੈਜ਼ੀਡੈਂਟਸ ਦੀ ਪ੍ਰਤੀਸ਼ਤਤਾ 29 ਤੋਂ ਵੱਧ ਕੇ 34% ਤੱਕ ਹੋਣ ਦੀ ਆਸ ਹੈ। ਤੇ ਉਧਰ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਓਵ ਦੇ ਵੱਲੋਂ ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਅਤੇ ਉਹਨਾਂ ਦੀ ਸਰਕਾਰ ਦੇ ਵਿੱਚ ਬਾਹਰੋਂ ਸਹਿਯੋਗੀ ਜਗਮੀਤ ਸਿੰਘ ਉੱਪਰ ਤਾਬੜਤੋੜ ਹਮਲੇ ਕੀਤੇ ਗਏ ਨੇ। ਉਹਨਾਂ ਆਖਿਆ ਕਿ ਮੌਜੂਦਾ ਸਰਕਾਰ ਹਾਊਸਿੰਗ ਸਮੱਸਿਆ ਅਤੇ ਸਟਰੀਟਸ ਦੇ ਉੱਪਰ ਕ੍ਰਾਈਮ ਦਾ ਕੋਈ ਹੱਲ ਨਹੀਂ ਕੱਢ ਰਹੀ, ਜਿਸ ਕਰਕੇ ਕੈਨੇਡੀਅਨ ਪਰੇਸ਼ਾਨ ਨੇ। ਉਹਨਾਂ ਦਾਅਵਾ ਕੀਤਾ ਹੈ ਕਿ ਜੇਕਰ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਪੀਅਰੇ ਪੋਲੀਓਵ ਮਿਸਾਲਯੋਗ ਸੁਧਾਰ ਕਰਕੇ ਦਿਖਾਉਣਗੇ। Cost of living is rising out of control. Work no longer pays. Housing costs have doubled. Crime and chaos, drugs and disorder reign in our streets. And Trudeau tries to divide in order to control. We see this in Toronto, where now costs over $1 million for a home. In fact, we just learned this week that it costs $1.2 million for a 2-bedroom home in Kitchener. You can take that same money, move to Sweden, and buy a castle. You could have your own royal castle in Sweden for the same amount Justin Trudeau makes you pay for a 2-bedroom home here in Canada. His gatekeepers block construction, and what does he do? He gives them yet more money to gatekeep and block our youth, our immigrants, and our working class from having homes. His carbon tax, scheduled to rise up to 61 cents a litre, will make gas, heat, and groceries unaffordable. His $500 billion of inflationary deficits have boosted the cost of the things we buy and the interest we pay. And his catch and release crime policies have turned our streets into war zones controlled by gangsters and gun smugglers. Enough. It's time for some common sense. Pierre Poilievre-led government will restore that common sense. We'll bring home lower prices by axing Trudeau's 61 cent a litre carbon tax and ending his inflationary deficits. We'll make work pay by lowering income taxes so people bring home more of each dollar they earn. We'll remove government gatekeepers so immigrants can work as doctors and nurses and houses can be built that people can afford. We'll sell off 6,000 federal government buildings to turn them into affordable housing for our people. We'll also bring home safety by ending catch and release and bringing jail and not bail for repeat violent offenders. No more Netflix sentences for repeat offenders. And instead of putting billions of dollars into grabbing back lawful firearms from licensed owners, we're going to put that money into bolstering our borders and hiring more police to keep our communities safe. Finally, we will bring home freedom for our people by ending foreign interference in our government. We know that Beijing interfered not once but twice to help Justin Trudeau get elected, and who could blame them? After all, Trudeau says he admires the basic Chinese communist dictatorship. He admires Fidel Castro. He adheres to their ideology, and so they want him in power, and they've helped twice get him elected. He does whatever they want, and they help him stay in power in exchange. They gave $140,000 to the Trudeau Foundation. ਐਡਵੋਕੇਸੀ ਗਰੁੱਪਸ, ਟੀਚਰਸ ਯੂਨੀਅਨ ਅਤੇ ਫੂਡ ਬੈਂਕਾਂ ਵੱਲੋਂ ਓਨਟਾਰੀਓ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਪ੍ਰੋਵਿੰਸ ਭਰ ਦੇ ਸਕੂਲਾਂ ਵਿੱਚ ਬੱਚਿਆਂ ਨੂੰ ਮੁਫਤ ਬ੍ਰੇਕਫਾਸਟ ਤੇ ਲੰਚ ਮੁਹੱਈਆ ਕਰਵਾਇਆ ਜਾਵੇ। ਸਿੱਖਿਆ ਮੰਤਰੀ ਸਟੀਫਨ ਲੇਚੇ ਤੇ ਬੱਚਿਆਂ ਸੰਬੰਧੀ ਮੰਤਰੀ ਮਾਈਕਲ ਪੌਰਸਾ ਨੂੰ ਲਿਖੇ ਗਏ ਪੱਤਰ ਵਿੱਚ ਕੁਝ ਆਰਗੇਨਾਈਜੇਸ਼ਨਸ ਦੇ ਵੱਲੋਂ ਇਹ ਆਖਿਆ ਗਿਆ ਕਿ ਓਨਟਾਰੀਓ 'ਚ ਬਹੁਤ ਸਾਰੇ ਬੱਚਿਆਂ ਨੂੰ ਸਹੀ ਖਾਣਾ ਨਹੀਂ ਮਿਲਦਾ, ਜਿਸ ਕਾਰਨ ਉਹਨਾਂ ਨੂੰ ਆਪਣੀਆਂ ਪੋਸ਼ਣ ਸੰਬੰਧੀ ਲੋੜਾਂ ਨੂੰ ਪੂਰਾ ਕਰਨ ਲਈ ਫੂਡ ਬੈਂਕਸ ਉੱਪਰ ਟੇਕ ਰੱਖਣੀ ਪੈਂਦੀ ਹੈ। ਜਿਨ੍ਹਾਂ ਗਰੁੱਪਸ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਉਹਨਾਂ ਵਿੱਚ ਟੋਰਾਂਟੋ ਯੂਥ ਕੈਬਨਿਟ ਸਮੇਤ ਫੂਡ ਬੈਂਕਸ ਕੈਨੇਡਾ ਤੇ ਹੋਰ ਕਈ ਪ੍ਰੋਵਿੰਸ ਦੀਆਂ 4 ਮੁੱਖ ਟੀਚਰਸ ਯੂਨੀਅਨਸ ਵੀ ਸ਼ਾਮਲ ਨੇ। ਇਹਨਾਂ ਦਾ ਕਹਿਣਾ ਹੈ ਕਿ ਇਸ ਸਮੇਂ ਓਨਟਾਰੀਓ ਵਿੱਚ ਸਟੂਡੈਂਟ ਨਿਊਟ੍ਰੀਸ਼ਨ ਪ੍ਰੋਗਰਾਮ ਦੀ ਮੰਗ ਵੱਧ ਰਹੀ ਹੈ, ਪਰ ਇਹ ਵਿਦਿਆਰਥੀਆਂ ਦੀਆਂ ਲੋੜਾਂ ਪੂਰੀਆਂ ਨਹੀਂ ਕਰ ਪਾ ਰਹੇ। ਇਹਨਾਂ ਆਰਗੇਨਾਈਜੇਸ਼ਨਸ ਦਾ ਕਹਿਣਾ ਹੈ ਕਿ ਓਨਟਾਰੀਓ ਨੂੰ ਯੂਨੀਵਰਸਿਟੀ ਫ੍ਰੀ ਸਕੂਲ ਬ੍ਰੇਕਫਾਸਟ ਤੇ ਲੰਚ ਪ੍ਰੋਗਰਾਮ ਸਾਰੇ ਵਿਦਿਆਰਥੀਆਂ ਲਈ ਮੁਹੱਈਆ
ਕਰਵਾਉਣਾ ਚਾਹੀਦਾ ਹੈ। ਗਰੰਟੀ ਵੀ ਦੇਣੀ ਚਾਹੀਦੀ ਹੈ ਕਿ ਇਹਨਾਂ ਮੀਲਸ ਨੂੰ ਡਿਲੀਵਰ ਕਰਨ ਲਈ ਸਕੂਲਾਂ ਕੋਲ ਲੋੜੀਂਦਾ ਇਨਫਰਾਸਟ੍ਰਕਚਰ ਤੇ ਸਰੋਤ ਜ਼ਰੂਰ ਉਪਲਬਧ ਹੋਣ। ਹੁਣ ਦੇਖਦੇ ਹਾਂ ਕਿ ਇਸ ਮੰਗ ਦੇ ਉੱਪਰ ਸਰਕਾਰ ਅੱਗੇ ਕੀ ਫੈਸਲਾ ਲੈਂਦੀ ਹੈ। ਸੋ ਇਹ ਸਨ ਕੈਨੇਡਾ ਦੀਆਂ ਖਬਰਾਂ। ਦਿਓ ਇਜਾਜ਼ਤ। ਧੰਨਵਾਦ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।